अकाल चैनल नू सब्सक्राइब करो, नवी वीडियोस दी नोटिफिकेशन दे ले, बेल आइकन नू क्लिक करना ना भूलना। कुछ लोगों के मुंह से मैंने सुना है झूठ क्या होता है वो मैंने राजनीति से सीखा है। अकाल चैनल वेखे दर्शकों का स्वागत, मैं अमरप्रीत कौर लेके हाजिर हाँ एक प्रोग्राम जिस दे विच गल की जाएगी चोणों तो पहले जो पार्टियां वालों वड्डे वड्डे दावे अते वादे किए जाते हैं किदा लोगों नू वड्डे वड्डे लारे ला के सिर्फ सत्ता थियाउण की कोशिश की जाती है। इस प्रोग्राम दे विच मेरे नाल गल करन लई स्टूडियो दे विच मौजूद ने अकाल चैनल दे प्रेजेंट दीपन। तो दीपन जी तुहाडा स्वागत है, सत श्री अकाल। कांग्रेस दे चोण मैनीफेस्टो की लेके आई है कांग्रेस सरकार, इस बारे अपनी चोण मैनीफेस्टो राहुल गांधी वालों वड्डे वड्डे दावे ते वादे किए गए ने। ते राहुल गांधी जो मैनीफेस्टो जारी किया उस दे विच उन्हां लिखिया कि हम नहीं भाएंगे। दीपन जी, कांग्रेस ने जो कापी जारी की है वह देखने दे विच काफ़ी मोटी है, पर उन्होंने नाल इदां दी कोई चीज़ नहीं छड़ी जो कि कोई होर पार्टी दे विच ऐड कर सके। मतलब लोगों नूं हर एक चीज़ देण दी उन्होंने गल की है, तो कोई भी मुद्दा तो वादा अजिहा नहीं किया जो कि वह पूरा ना कर सकन, यह राहुल गांधी ने दावा किया। दीपन जी, तुसीं इस बारे की कहना चाहोगे? जी अमर, मैं यही कहाँगा कि मैनीफेस्टो सिर्फ लोगों नूं अपने वल खिंचण लई हुंदा जी। वड्डे वड्डे वादे ते दावे चोणां तों पहलां करना आम जिही गल है, इस विच कोई वड्डी गल नहीं है, सारियां पार्टियां ही करदियां ने। रही गल कांग्रेस दे मैनीफेस्टो दी, तां इस बार राहुल गांधी ने गरीबी परिवार 72,000 दा नारा दित्ता है। मैनीफेस्टो जारी करदिया राहुल ने कहा कि पार्टी देश विचों गरीबी खत्म करेगी। दूजी चीज़, मैनीफेस्टो च राहुल ने कहा जो कांग्रेस की सरकार आई तो मनरेगा 100 दिन की थान 150 दिन रुजगार दिता जाएगा। इस तो पहला सबका पीएम मनमोहन सिंह ने कांग्रेस के मनरेगा योजना की शुरुआत की थी, नाल ही नौजवानों को रुजगार देने की भी गल कही है जी। देश विच खाली पईयां 22 लाख असामियां भरी जाणगियां, यह भी गल कही है उस इस मैनीफेस्टो के। इस दे नाल ही उन्होंने कहा कि ग्राम पंचायत किसानों के लिए वखरा बजट होगा, सरकारी हस्पतालों नूं होर भी मजबूत करने का वादा किया। मतलब साफ है तो यही है कि कांग्रेस ने इस बार अपने मैनीफेस्टो के अजिही कोई भी चीज़ नहीं छड़ी कि होर पार्टी अपने मैनीफेस्टो लिख सके। सारा कुछ ही उन्होंने जो एक कापी का मैनीफेस्टो जारी की है उसके विच भरता जी। वी आर रिलीजिंग दिस मैनीफेस्टो एंड इट इज ए मैसिव स्टेप फॉर द कांग्रेस पार्टी। व्हेन वी स्टार्टेड दिस प्रोसेस अबाउट अ ईयर बैक आई स्पोक टू मिस्टर चिदंबरम, मिस्टर गौड़ा एंड आई गेव दम टू इंस्ट्रक्शंस। I said this is not to be a manifesto made in closed rooms. I understand that the Congress party has a lot of expertise, but this manifesto should reflect the wishes of the people of India. That is the first point. And the second point I said was whatever is going to be in this manifesto has to be truthful. I do not want a single thing in this manifesto that is a lie, because we have been hearing large numbers of lies spoken every day by our Prime Minister. So I'm happy to say that after over a year of work, they have delivered on both those promises. They have delivered the voice of the people, and I know that because the moment we speak about things that are in the manifesto, there is an immediate resonance from the people. So when we talk about this, जब हम न्याय के बारे में बोलते हैं जनता से एक रिस्पॉन्स मिलता है। तो ये काफी अच्छी तरीके से हमारी मैनिफेस्टो कमेटी ने काम किया है, तो मैं चिदंबरम जी का, देव गौड़ा जी का और हमारी बाकी टीम का धन्यवाद करना चाहता हूं। मनमोहन सिंह जी ने अपनी एक्सपर्टीज दी, मैनिफेस्टो को एसेस किया, वेट किया। एंटनी जी ने अपना एक्सपीरियंस दिया,
तो उनका भी मैं धन्यवाद करना चाहता हूं, और सोनिया जी ने भी अपने विचार मैनिफेस्टो पे हमें दिए, तो सबका मैं धन्यवाद करना चाहता हूं। देखिए, मैनिफेस्टो में 5 बड़े आइडिया हैं, हमारा हाथ का सिंबल है और 5 हमारे मेन थीम्स हैं। सबसे पहला थीम न्याय का थीम। प्रधानमंत्री ने कहा कि 15 लाख रुपए हर बैंक अकाउंट में डालेंगे, और वो झूठ था, पूरा देश जानता है कि वो झूठ था। हमने उनकी बात पकड़ी और मैंने मैनिफेस्टो कमेटी से पूछा और कहा कि सच्चाई निकाल के हमें दीजिए। हिंदुस्तान के गरीब लोगों के बैंक अकाउंट में सचमुच हिंदुस्तान की सरकार कितना पैसा डाल सकती है, और एक नंबर दिया उन्होंने मुझे, 72,000 रुपए हर साल। ਤਾਂ ਇਹ ਸੀ ਰਾਹੁਲ ਗਾਂਧੀ ਵੱਲੋਂ ਕੀਤੇ ਗਏ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਕਿ ਜੇਕਰ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਇਹ ਸਾਰਾ ਕੁਝ ਕਰਨਗੇ ਜੋ ਕਿ ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਵਿੱਚ ਜਾਰੀ ਕੀਤਾ। ਤਾਂ ਦੀਪਨ ਜੀ, ਇਸ ਨਾਲ ਹੀ ਹੁਣ ਆਪਾਂ ਇੱਕ ਮੋਦੀ ਸਰਕਾਰ ਵੱਲੋਂ ਜੋ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ ਉਸ ਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ। ਭਾਜਪਾ ਸਰਕਾਰ ਵੱਲੋਂ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ ਤਾਂ ਆਮ ਲੋਕਾਂ ਨੂੰ ਲੁਭਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਖਾਸ ਕਰਕੇ ਕਿਸਾਨਾਂ ਅਤੇ ਛੋਟੇ ਵਪਾਰੀਆਂ ਨੂੰ ਵੱਡੇ ਵੱਡੇ ਸੁਪਨੇ ਮੋਦੀ ਸਰਕਾਰ ਨੇ ਮੁੜਤ ਦਿਖਾਏ ਨੇ। ਦੀਪਨ ਜੀ, ਇੱਕ ਨਜ਼ਰ ਪਾ ਲੈਂਦੇ ਹਾਂ ਭਾਜਪਾ ਦੇ ਮੈਨੀਫੈਸਟੋ ਤੇ ਵੀ। ਹਮਾਰੇ ਸਮਾਜ ਮੇਂ ਵਿਵਿਧਤਾਏ ਹੈ, ਭਾਸ਼ਾ ਕੀ ਵਿਵਿਧਤਾ ਹੈ, ਜੀਵਨ ਸਤਰ ਕੀ ਵੀ ਵਿਵਿਧਤਾ ਹੈ, ਸਿੱਖਿਆ ਮੇਂ ਵੀ ਵਿਵਿਧਤਾ ਹੈ, ਜੀਵਨ ਸ਼ੈਲੀ ਮੇਂ ਵੀ ਵਿਸ਼ੇਸ਼ਤਾ ਹੈ, ਔਰ ਇਸ ਲਈ ਏਕ ਹੀ ਡੰਡੇ ਸੇ ਸਬਕੋ ਹਾਂਕਾ ਨਹੀਂ ਜਾ ਸਕਤਾ, और इसलिए विकास को हमने मल्टी लेयर बनाने की दिशा में इसमें हमने समाहित करने की पूरी कोशिश की है। गांव हो, शहर हो, अगड़ा हो, पिछड़ा हो, दलित हो, पीड़ित हो, शोषित हो, वंचित हो, आदिवासी हो, पुरुष हो, महिला हो, नौजवान हो, सीनियर सिटीजन हो, हर एक को एक प्रकार से मल्टी लेयर हमने इसकी सबको एड्रेस करने की कोशिश की है। ਤਾਂ ਦੀਪਨ ਜੀ, ਮੋਦੀ ਸਰਕਾਰ ਵੱਲੋਂ ਜੋ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ, ਤੁਸੀਂ ਉਸ ਦੇ ਬਾਰੇ ਕੀ ਕਹੋਗੇ? ਜੀ ਅਮਨ, ਦੋਨਾਂ ਹੀ ਪਾਰਟੀਆਂ ਨੇ ਲੋਕਾਂ ਨੂੰ ਲੁਭਾਉਣ ਲਈ ਕੋਈ ਕਸਰ ਨਹੀਂ ਛੱਡੀ ਜੀ। ਵੱਡੇ ਵੱਡੇ ਵਾਅਦਿਆਂ ਦੀ ਛੜੀ ਲਾ ਦਿੱਤੀ ਹੈ ਜੀ, ਕਿਹਾ ਬਹੁਤ ਕੁਝ ਹੈ ਅਤੇ ਹਰ ਵਾਰ ਕਿਹਾ ਹੀ ਜਾਂਦਾ ਜੀ, ਪਰ ਆਪਣੇ ਵਾਅਦਿਆਂ ਤੇ ਉਹ ਕਿੰਨੇ ਕੁ ਖਰੇ ਉਤਰਦੇ ਨੇ ਉਹ ਆਪਾਂ ਸਾਰੇ ਹੀ ਜਾਣਦੇ ਹਾਂ ਜੀ। ਜੀ ਦੀਪਨ ਜੀ, ਤੁਸੀਂ ਬਿਲਕੁਲ ਸਹੀ ਕਿਹਾ ਕਿ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਚੋਣਾਂ ਤੋਂ ਪਹਿਲਾਂ ਕਰਨਾ ਇੱਕ ਆਮ ਜੀ ਗੱਲ ਹੈ। ਦੀਪਨ ਜੀ, ਹੁਣ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਰਾਜਨੀਤੀ ਬਾਰੇ। ਜੇਕਰ ਅਸੀਂ 2014 ਦੀ ਗੱਲ ਕਰੀਏ ਤਾਂ ਮੇਨ 3 ਪਾਰਟੀਆਂ ਸੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਭਾਜਪਾ ਅਤੇ ਆਮ ਆਦਮੀ ਪਾਰਟੀ। ਉਸ ਵੇਲੇ ਮੁਕਾਬਲਾ ਤ੍ਰਿਕੋਣਾ ਸੀ, ਪਰ ਹੁਣ ਮੁਕਾਬਲਾ ਬਹੁਕੋਣਾ ਹੋ ਗਿਆ। ਹੁਣ ਪੰਜਾਬ ਦੇ ਵਿੱਚ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਤੋਂ ਇਲਾਵਾ PDA ਯਾਨੀ ਕਿ ਪੰਜਾਬ ਡੈਮੋਕਰੈਟਿਕ ਅਲਾਇੰਸ, ਸ਼੍ਰੋਮਣੀ ਅਕਾਲੀ ਦਲ ਤਖਤ ਸਾਹਿਬ ਵੀ ਮੈਦਾਨ ਦੇ ਵਿੱਚ ਹੈ। ਕੀ ਲੱਗਦਾ ਦੀਪਨ ਜੀ, ਮੁਕਾਬਲਾ ਕਾਫੀ ਦਿਲਚਸਪ ਰਹਿਣ ਵਾਲਾ ਹੈ? ਬਿਲਕੁਲ ਠੀਕ ਕਿਹਾ ਤੁਸੀਂ ਅਮਨ, ਮੁਕਾਬਲਾ ਵਾਕਈ ਹੀ ਬਹੁਤ ਰੋਚਕ ਹੋਣ ਵਾਲਾ ਹੈ। ਉਮੀਦਵਾਰਾਂ ਵੱਲੋਂ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ, ਵਿਰੋਧੀਆਂ ਦੇ ਤਿੱਖੇ ਤੰਜ ਵੀ ਕਸੇ ਜਾ ਰਹੇ ਨੇ, ਸ਼ਬਦੀ ਹਮਲੇ ਲਗਾਤਾਰ ਜਾਰੀ ਨੇ। ਸਾਰੀ ਹੀ ਪਾਰਟੀਆਂ ਵੱਲੋਂ 13 ਦੀਆਂ 13 ਸੀਟਾਂ ਜਿੱਤਣ ਦਾ ਦਾਅਵਾ ਠੋਕਿਆ ਜਾ ਰਿਹਾ, ਕੋਈ ਵੀ ਆਪਣੇ ਆਪ ਨੂੰ ਘੱਟ ਨਹੀਂ ਸਮਝ ਰਿਹਾ। ਦੀਪਨ ਜੀ, ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਕੀ ਲੱਗਦਾ ਹੈ, ਅਕਾਲੀ ਦਲ ਪਾਰਟੀ ਪੂਰੀ ਤਰ੍ਹਾਂ ਨਾਲ ਬੈਕਫੁੱਟ ਤੇ ਆ ਗਈ ਹੈ? ਇੱਕ ਹੋਰ ਸਵਾਲ ਵੀ ਇਸ ਦੇ ਨਾਲ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਬੇਅਦਬੀਆਂ ਅਤੇ ਗੋਲੀਕਾਂਡ ਦੇ ਵਿੱਚ ਬਾਦਲਾਂ ਦਾ ਨਾਮ ਸਾਹਮਣੇ ਆ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਲੋਕਾਂ ਦੇ ਵਿੱਚ ਬੇਹੱਦ ਗੁੱਸਾ ਹੈ, ਅਤੇ ਇਸ ਤੋਂ ਬਾਅਦ ਹੀ ਕੁਝ ਟਕਸਾਲੀ ਦਿੱਗਜ ਲੀਡਰਾਂ ਨੇ ਪਾਰਟੀ ਤੋਂ ਕਿਨਾਰਾ ਕਰ ਲਿਆ। ਇਸ ਦਾ ਕੀ ਅਸਰ ਹੋਵੇਗਾ ਅਕਾਲੀ ਦਲ ਤੇ, ਇਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਕਿ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਪੁੱਤਰ ਯਾਨੀ ਕਿ ਪਰਵਿੰਦਰ ਸਿੰਘ ਢੀਂਡਸਾ ਨੂੰ ਚੋਣ ਨਾ ਲੜਨ ਦੀ ਸਲਾਹ ਦਿੱਤੀ, ਪਰ ਉਸ ਤੋਂ ਬਾਅਦ ਵੀ ਸੁਖਵੀਰ ਸਿੰਘ ਬਾਦਲ ਨੇ ਉਹਨਾਂ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਤੇ ਵਿਰੋਧੀਆਂ ਦੇ ਤੰਜ ਕਸਨੇ ਵਿੱਚ ਦੇਰ ਨਹੀਂ ਲਾਈ। ਇਸ ਦੇ ਬਾਰੇ ਵੀ ਤੁਸੀਂ ਕੀ ਕਹੋਗੇ? ਜੀ ਹਾਂ, ਤੁਸੀਂ ਠੀਕ ਕਿਹਾ, ਬੇਅਦਬੀ ਅਤੇ ਗੋਲੀਕਾਂਡ 'ਚ ਨਾਮ ਆਉਣ ਤੋਂ ਬਾਅਦ ਅਕਾਲੀ ਦਲ ਦਾ ਲੋਕਾਂ ਵਿੱਚ ਮੋਹ ਭੰਗ ਹੋ ਚੁੱਕੀ ਹੈ ਤੇ ਲੋਕ ਹੁਣ ਇਹਨਾਂ ਨੂੰ ਮੂੰਹ ਵੀ ਨਹੀਂ ਲਾਉਣਗੇ। ਲੋਕਾਂ ਵੱਲੋਂ ਸਾਫ਼ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਜੀ, ਅਤੇ ਜਿਸਦਾ ਕਿ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਨੇ ਵੀ ਸਾਫ਼ ਸਾਫ਼ ਕਿਹਾ ਸੀ
ਕਿ ਚੋਣ ਉਹ ਨਹੀਂ ਲੜਨਗੇ ਅਤੇ ਨਾ ਹੀ ਉਹ ਪ੍ਰਚਾਰ ਕਰਨਗੇ। ਨਾਲ ਹੀ ਉਹਨਾਂ ਨੇ ਆਪਣੇ ਮੁੰਡੇ ਪਰਮਿੰਦਰ ਢਿੰਡਸਾ ਨੂੰ ਵੀ ਚੋਣ ਨਾ ਲੜਨ ਦੀ ਸਲਾਹ ਦਿੱਤੀ ਸੀ ਕਿ ਪਰਮਿੰਦਰ ਢਿੰਡਸਾ ਵੀ ਚੋਣ ਨਾ ਲੜਨ, ਪਰ ਉਹਨਾਂ ਨੇ ਆਪਣੇ ਪਿਤਾ ਦੀ ਗੱਲ ਨਹੀਂ ਮੰਨੀ। ਲੋਕਾਂ ਦਾ ਅਕਾਲੀ ਦਲ ਤੇ ਖਾਸ ਕਰ ਬਾਦਲ ਪਰਿਵਾਰ ਖਿਲਾਫ ਕਾਫੀ ਗੁੱਸਾ ਜੋ ਦੇਖਣ ਨੂੰ ਮਿਲਦਾ, ਜਿਸ ਕਾਰਨ ਕੁਛ ਅਟਸਾਲੀ ਲੀਡਰਾਂ ਨੇ ਵੀ ਪਾਰਟੀ ਦਾ ਸਾਥ ਛੱਡ ਦਿੱਤਾ। ਬੇਅਦਬੀ ਅਤੇ ਗੋਲੀਕਾਂਡ ਅਕਾਲੀ ਦਲ ਲਈ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਵੱਡਾ ਮੁੱਦਾ ਬਣ ਕੇ ਉਭਰਨਗੇ। ਜੀ ਦੀਪਨ, ਇਸ ਪ੍ਰੋਗਰਾਮ ਦੇ ਵਿੱਚ ਆਪਾਂ ਇੱਕ ਹੋਰ ਵੱਡੇ ਮੁੱਦੇ ਤੇ ਗੱਲ ਕਰਾਂਗੇ, ਜਿਸ ਦੇ ਨਾਲ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਖਲਬਲੀ ਮਚ ਗਈ ਹੈ। ਰਾਜਨੀਤਿਕ ਪਾਰਟੀਆਂ ਵੱਲੋਂ ਵਿਰੋਧੀਆਂ ਤੇ ਤਿੱਖੇ ਸ਼ਬਦੀ ਵਾਰ ਕੀਤੇ ਜਾ ਰਹੇ ਨੇ। ਆਪਾਂ ਗੱਲ ਕਰਾਂਗੇ IG ਕੁੰਵਰ ਵਿਜੇ ਪ੍ਰਤਾਪ ਸਿੰਘ ਦੀ, ਜਿਨ੍ਹਾਂ ਦੀ ਤਲਵਾਰ ਕੇ ਅਕਾਲੀ ਦਲ ਖਾਸ ਕਰਕੇ ਬਾਦਲਾਂ ਦੇ ਉੱਤੇ ਲਟਕ ਰਹੀ ਸੀ, ਜਿਸ ਨੂੰ ਲੈ ਕੇ ਅਕਾਲੀ ਦਲ ਨੇ ਆਪਣਾ ਰਸਤੇ ਨੂੰ ਸਾਫ਼ ਕਰਨ ਦੇ ਲਈ IG ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਕਰ ਦਿੱਤਾ। ਜਿਵੇਂ ਹੀ IG ਕੁੰਵਰ ਪ੍ਰਤਾਪ ਸਿੰਘ ਵਿਜੇ ਦੇ ਤਬਾਦਲੇ ਦੀ ਖ਼ਬਰ ਮਿਲੀ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਖਲਬਲੀ ਮਚ ਗਈ। ਹੈਰਾਨੀ ਵਾਲੀ ਗੱਲ ਹੈ ਦੀਪਨ ਜੀ ਕਿ ਇਹ ਬਦਲੀ ਜਾਂ ਤਬਾਦਲਾ ਕੀਤਾ ਗਿਆ ਅਕਾਲੀ ਦਲ ਦੇ ਕਹਿਣ 'ਤੇ ਹੀ ਕੀਤਾ ਗਿਆ, ਜਿਸ ਨੂੰ ਲੈ ਕੇ ਚਾਰੇ ਪਾਸੇ ਰੋਸ ਹੈ। ਵਿਰੋਧੀਆਂ ਵੱਲੋਂ ਨਿਸ਼ਾਨੇ ਸਾਧਦੇ ਜਾ ਰਹੇ ਨੇ ਅਤੇ ਅਕਾਲੀ ਦਲ ਦੇ ਪੁਤਲੇ ਫੂਕੇ ਜਾ ਰਹੇ ਨੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਸ ਮੁੱਦੇ 'ਤੇ ਸਿਆਸਤ ਦਾ ਗਰਮਾਉਣਾ ਬਣਦਾ ਹੀ ਸੀ, ਕਿਉਂਕਿ ਬੇਅਦਬੀ ਅਤੇ ਗੋਲੀਕਾਂਡ ਦੀ ਜਾਂਚ IG ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਅਹਿਮ ਭੂਮਿਕਾ ਨਿਭਾਈ ਸੀ। ਜਿੱਥੇ ਵੱਡੇ ਪੁਲਿਸ ਅਫਸਰਾਂ 'ਤੇ ਸ਼ਿਕੰਜਾ ਕੱਸਿਆ ਗਿਆ, ਉੱਥੇ ਹੀ ਬਾਦਲਾਂ ਤੋਂ ਵੀ IG ਨੇ ਕਾਫ਼ੀ ਪੁੱਛਗਿੱਛ ਕੀਤੀ ਸੀ, ਜਿਸ ਦੇ ਡਰ ਕਾਰਨ ਉਹਨਾਂ ਨੇ ਅਜਿਹਾ ਕੀਤਾ ਤਾਂ ਜੋ ਵੋਟਾਂ ਵਿੱਚ ਕੋਈ ਫਰਕ ਨਾ ਪਵੇ। ਪਰ ਹੋ ਉਲਟਾ ਹੀ ਗਿਆ। ਬਦਲੀ ਤੋਂ ਬਾਅਦ ਲੋਕਾਂ ਦੇ ਵਿੱਚ ਕਾਫ਼ੀ ਗੁੱਸਾ ਵੱਧ ਗਿਆ, ਖਾਸ ਕਰ ਸਿੱਖ ਸੰਗਤਾਂ ਵੱਲੋਂ ਅਤੇ ਸਿੱਖ ਜਥੇਬੰਦੀਆਂ ਵੱਲੋਂ ਲਗਾਤਾਰ ਅਕਾਲੀ ਦਲ ਦਾ ਵਿਰੋਧ ਕੀਤਾ ਜਾ ਰਿਹਾ ਅਤੇ ਨਾਲ ਹੀ ਉਹਨਾਂ ਦੇ ਪੁਤਲੇ ਫੂਕੇ ਜਾ ਰਹੇ ਨੇ। ਸਿੱਖ ਜਥੇਬੰਦੀਆਂ ਵੱਲੋਂ ਤਿੱਖੀ ਚੇਤਾਵਨੀ ਦਿੱਤੀ ਗਈ ਹੈ। ਉੱਧਰ ਹੀ ਕੈਪਟਨ ਅਮਰਿੰਦਰ ਸਿੰਘ, ਸਿੱਖ ਅਤੇ ਹੋਰ ਵਿਰੋਧੀਆਂ ਨੇ ਆਪਣੇ ਆਪਣੇ ਤਰੀਕੇ ਨਾਲ ਅਕਾਲੀ ਦਲ ਨੂੰ ਲੰਬੇ ਹੱਥੀ ਲਿਵੀ ਲਿਆ। ਉਹਦੇ ਸਾਥੀਆਂ ਨੂੰ ਉਹਨੇ ਆਪਣੀ ਸੈਂਟਰ ਦੀ ਸਰਕਾਰ BJP ਨਾਲ ਮੋਦੀ ਦੇ ਨਾਲ ਰਲ ਕੇ ਔਰ ਪੰਜਾਬ ਸਰਕਾਰ ਦਾ ਸਹਾਰਾ ਲੈ ਕੇ ਅਤੇ ਉਹਦੀ ਜਿਹੜੀ ਬਦਲੀ ਕਰਵਾ ਦਿੱਤੀ ਆ, ਜਿਹੜੇ ਕਿ ਬਹੁਤ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਸੀ, ਉਹ ਬਦਲੀ ਨਹੀਂ ਹੋਈ। ਅਸੀਂ ਸਮਝਦੇ ਹਾਂ ਕਿ ਜਿਹੜੇ ਸਿੱਖਾਂ ਦੇ ਜ਼ਖਮ ਹੋਏ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਿੰਘ ਸ਼ਹੀਦ ਹੋਏ ਅਤੇ ਹੋਰ ਬਹੁਤ, ਇਹਨਾਂ ਦੇ ਉੱਤੇ ਜਾਣ ਬੁੱਝ ਕੇ ਨਮਕ ਪਾਇਆ ਗਿਆ, ਲੂਣ ਪਾਇਆ ਗਿਆ। ਕੌਮ ਨੂੰ ਇਹ ਆਸ ਹੈ ਕਿ ਇਹ ਇਨਸਾਫ ਸਾਡਾ ਇੱਥੋਂ ਨਿਕਲ ਸਕਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਦੀ ਜਿਹੜੀ ਬਦਲੀ ਹੈ, ਚੋਣ ਕਮਿਸ਼ਨ ਆ ਉਹਨੂੰ ਫੌਰੀ ਤੌਰ ਦੇ ਉੱਤੇ ਰੱਦ ਕਰੇ ਔਰ ਅਸੀਂ ਇੱਕ ਹਫ਼ਤੇ ਦਾ ਟਾਈਮ ਦਿੰਦੇ ਇੱਕ ਹਫ਼ਤੇ ਦੇ ਵਿੱਚ ਇਹ ਬਦਲੀ ਜਿਹੜੀ ਰੱਦ ਹੋ ਜਾਣੀ ਚਾਹੀਦੀ ਆ। ਨਹੀਂ ਤਾਂ ਅਸੀਂ ਸਾਰੇ ਪੰਥ ਨੂੰ ਇਕੱਠਾ ਕਰਕੇ, ਸਾਰੀਆਂ ਜਥੇਬੰਦੀਆਂ, ਸਾਰੀ ਕੌਮ ਨੂੰ ਇਕੱਠਾ ਕਰਕੇ ਅਸੀਂ ਕੋਈ ਅਗਲਾ ਪ੍ਰੋਗਰਾਮ ਜਿਹੜਾ ਸੰਘਰਸ਼ੀ ਪ੍ਰੋਗਰਾਮ ਜਿਹੜਾ ਉਹ ਦੇਵਾਂਗੇ। ਟੇਕਿੰਗ ਥਿਸ ਅਪ ਵਿਦ ਇਲੈਕਸ਼ਨ ਕਮਿਸ਼ਨ ਵੈਰੀ ਸੀਰੀਅਸਲੀ ਦੈਟ ਦਿਸ ਕੈਨੋਟ ਬੀ ਅਲਾਊਡ। ਯੂ ਕੈਨੋਟ ਇੰਟਰਫੀਅਰ ਇਨ ਔਨਗੋਇੰਗ ਇਨਵੈਸਟੀਗੇਸ਼ਨ। ਕੋਰਟਸ ਨਹੀਂ ਕਰਤੀ ਇਨਵੈਸਟੀਗੇਸ਼ਨ ਮੇਂ, ਤੋ ਹਾਊ ਕੈਨ ਦੀ ਇਲੈਕਸ਼ਨ ਕਮਿਸ਼ਨ ਸਟਾਪ ਇਨਵੈਸਟੀਗੇਸ਼ਨ? ਯੂ ਕੈਨ ਸਟਾਪ ਦੀ ਆਫਿਸਰ ਫਰੋਮ ਟਾਕਿੰਗ, ਬਟ ਯੂ ਕਾਂਟ ਸਟਾਪ ਹਿਮ ਦੀ SIT ਫਰੋਮ ਵਰਕਿੰਗ। ਇਸ ਮੇਂ ਤੋ ਫਸੇਂਗੇ ਕੌਣ? ਕੌਣ ਥੇ ਜਬ ਜਬ ਫਾਇਰਿੰਗ ਕਾ ਹੁਕਮ ਹੁਆ? ਅਕਾਲੀ ਦਲ ਕੀ ਗਵਰਨਮੈਂਟ ਥੀ। ਚੀਫ ਮਿਨਿਸਟਰ ਕੌਣ ਥਾ? ਪ੍ਰਕਾਸ਼ ਸਿੰਘ ਬਾਦਲ। ਹੋਮ ਮਿਨਿਸਟਰ ਕੌਣ ਥਾ? ਸੁਖਬੀਰ ਸਿੰਘ ਬਾਦਲ। ਉਨਕੇ ਅਫਸਰ ਥੇ ਸੁਮੇਧ ਸੈਨੀ, ਉਨਕਾ DGP ਥਾ। ਪਤਾ ਲਗੇਗਾ ਜੋ ਹੋਇਆ ਉਹ ਗਲਤ ਹੋਇਆ। ਇਲੈਕਸ਼ਨ ਕਮਿਸ਼ਨ ਅਕਾਲੀ ਦਲ ਦੀ ਗੇਮ ਨੂੰ ਸਮਝ ਨਹੀਂ ਸਕਿਆ ਜਾਂ ਇਲੈਕਸ਼ਨ ਕਮਿਸ਼ਨ ਅਕਾਲੀ ਦਲ ਦੇ ਹੱਥਾਂ 'ਚ ਖੇਡ ਗਿਆ। ਅਕਾਲੀ ਦਲ ਦੇ ਪਾਪ ਕਾਂਬਰੇ ਨੇ ਵੀ ਜਦੋਂ ਰਿਪੋਰਟ ਆ ਗਈ ਸਾਡੀ ਸਾਰੀ ਜੋ ਕੌਨਸਪਰੇਸੀ ਸੀ ਬਾਬੇ ਨੂੰ ਮਿਲਣ ਦੀ, ਬਾਬੇ ਨੂੰ ਮਾਫ਼ ਕਰਨ ਦੀ, ਬਾਬੇ ਕੋਲ ਵੋਟਾਂ ਲੈਣ ਦੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਇਗਨੋਰ ਕਰਨ ਦੀ, ਉਹ ਸਾਰੀ ਲੋਕਾਂ ਦੇ ਸਾਹਮਣੇ ਆ ਜਾਣੀ। ਸ਼ੰਕਾ ਪ੍ਰਗਟ ਕਰ ਰਹੇ ਸੀਗੇ ਕਿ ਇਸ SIT ਨੂੰ ਜਿਹੜਾ ਉਹ ਸਹੀ ਰੂਪ ਦੇ ਵਿੱਚ ਆਜ਼ਾਦ ਤਰੀਕੇ ਨਾਲ ਜਾਂਚ ਕਰਨ ਨਹੀਂ ਦਿੱਤੀ ਜਾਊਗੀ। ਉਹ ਸਾਡੇ ਸ਼ੰਕੇ ਬਿਲਕੁਲ ਸਹੀ ਸਾਬਤ ਹੋਏ। ਰਾਜਨੀਤੀ ਅਸੀਂ ਕਾਹਦੀ ਹੈ? ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਅਥਾਰਟੀ ਹੈ, ਨਾ ਉਹਦਾ ਕਿਸੇ ਪਾਰਟੀ ਨਾਲ ਤਲਕ ਹੈ, ਨਾ ਕਾਂਸਟੀਟਿਊਸ਼ਨ ਬਾਡੀ ਹੈ ਜਿਵੇਂ ਸੁਪਰੀਮ ਕੋਰਟ ਹੁੰਦੀ ਹੈ, ਹਾਈ ਕੋਰਟ ਹੁੰਦੀ ਹੈ। ਅਤੇ ਜਿਸ ਤਰ੍ਹਾਂ ਦਾ ਰੋਲ ਸੀ ਪਤਾ ਤਾਂ ਸਾਰਿਆਂ ਨੂੰ ਸੀ ਉਹ ਕੀ ਕਰਦਾ ਸੀ। ਉਹ ਇਲੈਕਸ਼ਨ ਕਮਿਸ਼ਨ ਨੇ ਜੇ ਅੱਖਾਂ ਸਾਹਮਣੇ ਜੋ ਸੱਚਾਈ ਆਈ ਕਿ ਜਿਹੜਾ ਕੰਵਰ ਵਿਜੇ ਪ੍ਰਤਾਪ ਹੈ ਉਹ ਪੁਲਿਸ ਅਫਸਰ ਨਹੀਂ ਕੰਮ ਕਰ ਰਿਹਾ ਸੀ, ਉਹ ਤਾਂ ਕਾਂਗਰਸ ਦਾ ਜਿਵੇਂ ਅਹੁਦੇਦਾਰ ਹੁੰਦਾ ਹੈ ਉਵੇਂ ਕੰਮ ਕਰਿਆ। ਨਹੀਂ ਜੀ, ਦੇਖੋ ਕੁੰਵਰ ਵਿਜੇ ਪ੍ਰਤਾਪ ਜੀ ਬਹੁਤ ਇਮਾਨਦਾਰ, ਛਵੀ ਵਾਲੇ ਔਰ ਚੰਗੇ ਅਕਸ ਵਾਲੇ ਅਫਸਰ ਨੇ। ਜੇ ਉਹ ਸੱਚੇ ਦਿਲੋਂ ਉਹਦੀ ਜਾਂਚ ਕਰ ਰਹੇ ਨੇ, ਜੇ ਸੁਖਬੀਰ ਬਾਦਲ ਨੂੰ ਇਹ ਲੱਗਦਾ ਕਿ ਉਹਨੂੰ ਬਦਲਿਆ ਜਾਵੇ, ਇਹਦਾ ਮਤਲਬ
ਉਹ ਇਮਾਨਦਾਰੀ ਨਾਲ ਜਾਂਚ ਕਰ ਰਹੇ ਨੇ ਕਿਉਂਕਿ ਜਾਂਚ ਸਿੱਧੀ ਉਹਨਾਂ ਦੇ ਘਰ ਵੱਲ ਨੂੰ ਜਾ ਰਹੀ ਹੈ। ਇਹ ਹੁਣ ਘਬਰਾਹਟ ਹੈ, ਦੀਵਾ ਬੁਝਣ ਤੋਂ ਪਹਿਲਾਂ ਫਟਫਟ ਕਰਦਾ ਹੁੰਦਾ ਅਕਾਲੀ ਦਲ ਦਾ ਦੀਵਾ ਬੁਝਣ ਲੱਗਿਆ। ਦੀਪਨ ਜੀ, ਸਾਰੀਆਂ ਹੀ ਵਿਰੋਧੀ ਪਾਰਟੀਆਂ ਵੱਲੋਂ ਆਈ ਜੀ ਦੇ ਹੋਏ ਤਬਾਦਲੇ ਤੇ ਆਪਣੇ ਆਪਣੇ ਬਿਆਨ ਦਿੱਤੇ ਜਾ ਰਹੇ ਨੇ ਅਤੇ ਅਕਾਲੀਆਂ ਦਾ ਸਾਥ ਛੱਡ ਕੇ ਅਲੱਗ ਹੋਏ ਟਕਸਾਲੀ ਦਲ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਪਹਿਲੀ ਵਾਰ ਚੋਣ ਲੜਨ ਜਾ ਰਹੇ ਨੇ ਅਕਾਲੀ ਦਲ ਟਕਸਾਲੀ ਤੇ ਉਹਨਾਂ ਨੇ ਆਪਣੇ ਉਮੀਦਵਾਰਾਂ ਦਾ ਨਾਮ ਵੀ ਐਲਾਨ ਦਿੱਤਾ। ਪਰ ਇੱਕ ਗੱਲ ਇੱਥੇ ਅਹਿਮ ਹੈ ਕਿ ਉਹਨਾਂ ਨੇ ਅਨੰਦਪੁਰ ਸਾਹਿਬ ਦੀ ਸੀਟ ਦੇ ਲਈ ਕਾਫੀ ਦਿਲਚਸਪੀ ਦਿਖਾਈ ਹੈ ਅਤੇ ਇਸ ਸੀਟ ਦੇ ਲਈ ਉਹਨਾਂ ਦਾ ਕਿਸੇ ਵੀ ਪਾਰਟੀ ਨਾਲ ਕੋਈ ਗੱਠਜੋੜ ਨਹੀਂ ਬਣਿਆ। ਪਹਿਲਾਂ ਖਹਿਰਾ ਸਾਹਿਬ ਅਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਵੀ ਅਨੰਦਪੁਰ ਸਾਹਿਬ ਦੀ ਸੀਟ ਲਈ ਅਕਾਲੀ ਦਲ ਟਕਸਾਲ ਨੇ ਕਿਨਾਰਾ ਕਰ ਲਿਆ। ਇਸ ਦੇ ਬਾਰੇ ਤੁਸੀਂ ਆਪਣੇ ਵਿਚਾਰ ਸਾਂਝੇ ਕਰੋ ਜੀ। ਅਮਨ, ਅਨੰਦਪੁਰ ਸਾਹਿਬ ਦੀ ਸੀਟ ਲਈ ਖਹਿਰਾ ਦੀ PDA, ਟਕਸਾਲੀਆਂ ਤੇ ਆਮ ਆਦਮੀ ਪਾਰਟੀ ਨੇ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਹੋਇਆ ਤੇ ਕੋਈ ਵੀ ਪਾਰਟੀ ਇਹ ਸੀਟ ਛੱਡਣ ਲਈ ਤਿਆਰ ਨਹੀਂ ਹੈ, ਜਿਸ ਦੇ ਚੱਲਦਿਆਂ ਇਹਨਾਂ ਦਾ ਆਪਸ ਦੇ ਵਿੱਚ ਕੋਈ ਵੀ ਗੱਠਜੋੜ ਨਹੀਂ ਹੋ ਸਕਿਆ ਜੀ। ਤੇ ਨਾਲੇ ਹੁਣ ਆਪਾਂ ਖਡੂਰ ਸਾਹਿਬ ਦੀ ਪੰਥਕ ਸੀਟ ਬਾਰੇ ਵੀ ਗੱਲ ਕਰ ਲੈਂਦੇ ਹਾਂ। ਪੰਜਾਬ ਡੈਮੋਕਰੈਟਿਕ ਅਲਾਇੰਸ ਦੇ ਵੱਲੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸੀਟ ਉਹਨਾਂ ਦੀ ਝੋਲੀ ਦੇ ਵਿੱਚ ਪਵੇਗੀ? ਲੋਕਾਂ ਵੱਲੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵੱਡਾ ਭਰਮਾ ਹੁੰਗਾਰਾ ਮਿਲ ਰਿਹਾ, ਇਸ ਦੇ ਬਾਰੇ ਵੀ ਅਸੀਂ ਚਾਹਾਂਗੇ ਤੁਸੀਂ ਆਪਣੇ ਵਿਚਾਰ ਸਾਂਝੇ ਕਰੋ ਜੀ। ਅਮਨ, ਖਡੂਰ ਸਾਹਿਬ ਦੀ ਸੀਟ ਇੱਕ ਪੰਥਕ ਸੀਟ ਹੈ ਜਿੱਥੇ PDA ਨੇ ਬਹੁਤ ਹੀ ਮਜ਼ਬੂਤ ਅਤੇ ਵਧੀਆ ਸ਼ਹੀਦ ਜਸਵੰਤ ਸਿੰਘ ਦੀ ਧਰਮ ਪਤਨੀ ਬੀਬੀ ਪਰਮਜੋਤ ਕੌਰ ਖਾਲੜਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜੀ। ਤੇ ਉਹਨਾਂ ਦੀ ਸਪੋਰਟ ਵਿੱਚ ਗੱਲ ਕਰੀਏ ਤਾਂ ਉਹਨਾਂ ਨੂੰ ਭਰਮਾ ਹੁੰਗਾਰਾ ਲੋਕਾਂ ਵੱਲੋਂ ਮਿਲ ਰਿਹਾ ਹੈ, ਜਿੱਥੇ ਲੋਕਾਂ ਵੱਲੋਂ ਅਤੇ ਨਾਲ ਹੀ NRI ਵੱਲੋਂ ਵੀ ਉਹਨਾਂ ਨੂੰ ਪੂਰਾ ਸਮਰਥਨ ਦਿੱਤਾ ਜਾ ਰਿਹਾ ਹੈ। ਲੋਕ ਵੀ ਅਜਿਹੇ ਉਮੀਦਵਾਰ ਨੂੰ ਪਾ ਕੇ ਬਹੁਤ ਖੁਸ਼ ਨੇ ਅਤੇ ਬਹੁਤ ਪਸੰਦ ਕਰ ਰਹੇ ਨੇ ਕਿ ਉਹ ਇੱਕ ਇਮਾਨਦਾਰ ਅਤੇ ਦੂਜਿਆਂ ਦੀ ਖਾਤਰ ਸ਼ਹੀਦੀ ਦੇਣ ਵਾਲੇ ਪਰਿਵਾਰ ਦੇ ਵਿੱਚੋਂ ਨੇ ਜੀ। ਸਾਡੇ ਨਾਲ ਇਸ ਤਰ੍ਹਾਂ ਦਾ ਕੋਈ ਅਜੇ ਕੋਈ ਡਿਸਕਸ਼ਨ ਨਹੀਂ ਹੋਇਆ, ਨਾਲੇ ਲੋਕ ਸਭਾ ਦੀਆਂ ਚੋਣਾਂ ਨੇ ਜੀ, ਵਿੱਚ ਹਰੇਕ ਨੂੰ ਹੱਕ ਹੈ। ਅਸੀਂ ਉਹਨਾਂ ਦੀ ਖਾਲੜਾ ਮੈਡਮ ਜਿਹੜੇ ਨੇ ਬੀਬੀ ਖਾਲੜਾ ਜੀ, ਉਹਨਾਂ ਦੇ ਪਰਿਵਾਰ ਦੀ ਜਿਹੜੀ ਮਨੁੱਖੀ ਅਧਿਕਾਰਾਂ ਪ੍ਰਤੀ ਲੜਾਈ ਹੈ ਜਾਂ ਸ਼ਹਾਦਤ ਹੋਈ ਹੈ, ਉਹਦੀ ਕਦਰ ਕਰਦੇ ਹਾਂ। ਪਰ ਲੋਕ ਸਭਾ ਦੀਆਂ ਚੋਣ, ਉਹਨਾਂ ਨੂੰ ਕੋਈ ਹੁਣ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਰਲ ਕੇ ਰਾਜ ਸਭਾ 'ਚ ਕਿਉਂ ਨਹੀਂ ਲੈ ਕੇ ਜਾਂਦੇ ਜਿੱਥੇ ਵੋਟਾਂ ਮੰਗਣ ਦੀ ਲੋੜ ਹੀ ਨਾ ਪਵੇ? ਰਾਜ ਸਭਾ ਬਣਾਈ ਇਹੋ ਜਿਹੇ ਲੋਕਾਂ ਲਈ ਹੈ ਜਿਨ੍ਹਾਂ ਨੇ ਕੋਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਕੋਈ ਦੇਸ਼ ਦਾ ਨਾਮ ਉੱਚਾ ਕੀਤਾ, ਪਰ ਉਹ ਜਿਹੜੀ ਐਕਟਿਵ ਪੋਲਿਟਿਕਸ ਦੇ ਵਿੱਚ ਨਹੀਂ ਜਾ ਸਕਦੇ, ਵੋਟਾਂ ਮੰਗਣ ਦਾ ਕੰਮ ਨਹੀਂ ਉਹ ਕਰ ਸਕਦੇ, ਤਾਂ ਉੱਥੇ ਰਾਜ ਸਭਾ 'ਚ ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ। ਹੁਣ ਨਾਲੇ ਆਪਾਂ ਗੱਲ ਕਰ ਲੈਂਦੇ ਹਾਂ ਡੇਰਾਵਾਦ ਦੀ। ਲੱਗਦਾ ਕਿ ਡੇਰਾਵਾਦ ਪੰਜਾਬ ਦਾ ਪਿੱਛਾ ਹੀ ਨਹੀਂ ਛੱਡ ਰਿਹਾ। ਆਖਿਰਕਾਰ ਚੋਣਾਂ ਤੋਂ ਪਹਿਲਾਂ ਕੈਪਟਨ ਸਰਕਾਰ ਨੂੰ ਡੇਰੇ ਦਾ ਰੁੱਖ ਕਰਨਾ ਹੀ ਪੈ ਗਿਆ। ਕੈਪਟਨ ਅਮਰਿੰਦਰ ਸਿੰਘ ਵੱਲੋਂ ਡੇਰਾ ਰਾਧਾ ਸਵਾਮੀ ਮੁਖੀ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਮੌਕੇ ਉਹਨਾਂ ਨਾਲ ਪੰਜਾਬ ਇੰਚਾਰਜ ਆਸ਼ਾ ਕੁਮਾਰੀ, ਸੁਨੀਲ ਜਾਖੜ ਅਤੇ ਹੋਰ ਆਗੂ ਵੀ ਮੌਜੂਦ ਸਨ। ਦੀਪਨ ਜੀ, ਤੁਹਾਨੂੰ ਯਾਦ ਹੋਵੇਗਾ ਕਿ ਕਾਂਗਰਸ ਪਾਰਟੀ ਨੇ 2 ਸਾਲ ਪੂਰੇ ਹੋਣ 'ਤੇ ਪ੍ਰੈਸ ਕਾਨਫਰੰਸ ਰੱਖੀ ਸੀ, ਉਸ ਦੇ ਵਿੱਚ ਖੁਦ ਹੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਉਹ ਡੇਰੇ ਦਾ ਰੁੱਖ ਨਹੀਂ ਕਰਨਗੇ। ਇਸ ਦੇ ਬਾਰੇ ਤੁਸੀਂ ਕੀ ਕਹੋਗੇ? ਚੋਣਾਂ ਤੋਂ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਡੇਰਿਆਂ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ ਜੀ। ਪਰ ਇਸ ਵਾਰ ਪਹਿਲ ਕੀਤੀ ਹੈ ਕਾਂਗਰਸ ਪਾਰਟੀ ਵੱਲੋਂ, ਉਹ ਵੀ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਜੀ। ਦਰਅਸਲ ਟਿਕਟ ਮਿਲਣ ਤੋਂ ਬਾਅਦ ਪੰਜਾਬ ਦੇ ਕਾਂਗਰਸੀ ਆਗੂ ਦਿੱਲੀ ਕਪੂਰਤਲਾ ਹਾਊਸ ਵਿਖੇ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣ ਪਹੁੰਚੇ ਜੀ। ਸੁਨੀਲ ਜਾਖੜ, ਰਵਨੀਤ ਬਿੱਟੂ, ਗੁਰਪ੍ਰੀਤ ਔਜਲਾ ਤੇ ਸੰਤੋਖ ਚੌਧਰੀ ਕੈਪਟਨ ਨੂੰ ਮਿਲਣ ਲਈ ਪਹੁੰਚੇ ਸੀ ਜੀ। ਤੇ ਸਭ ਤੋਂ ਵੱਡੀ ਗੱਲ ਇੱਥੇ ਤੁਹਾਨੂੰ ਮੈਂ ਅਮਨ ਇਹ ਦੱਸ ਦਵਾਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਕਾਨਫਰੰਸ ਕਰਕੇ ਆਪ ਕਿਹਾ ਸੀ ਕਿ ਉਹ ਡੇਰਿਆਂ ਵਿੱਚ ਜਾ ਕੇ ਵੋਟਾਂ ਨਹੀਂ ਮੰਗਣਗੇ, ਡੇਰੀ ਰਾਜਨੀਤੀ ਨਹੀਂ ਕਰਨਗੇ ਪੰਜਾਬ 'ਚ ਇਸ ਵਾਰੀ। ਪਰ ਹੁਣ ਉਹ ਉਹਨਾਂ ਦੇ ਮੰਤਰੀ ਤੇ ਆਪ ਉਹ ਡੇਰਾ ਵਿਆਸ ਗਏ ਨੇ ਤੇ ਹੁਣ ਉਹਨਾਂ ਦੇ ਮੰਤਰੀ ਬਿਆਨ ਕੀ ਦੇ ਰਹੇ ਨੇ ਕਿ ਅਸੀਂ ਉੱਥੇ ਆਪਣੀ ਸ਼ਰਧਾ ਲੱਗ ਗਏ ਸੀ, ਬਾਬੇ ਦਾ ਸਾਸਨ ਸੁਣ ਲਈ ਗਏ ਸੀ। ਸਾਰੇ ਹਿੰਦੁਸਤਾਨ ਮੇਂ ਬਿਆਸ ਜੋ ਡੇਰਾ ਹੈ ਉਸਕੇ ਫਾਲੋਅਰਸ ਹੈ ਔਰ ਉਹ ਫਾਲੋਅਰਸ ਅਲੱਗ ਅਲੱਗ ਪਾਰਟੀਆਂ ਕੇ ਮੈਂ ਕੰਮ ਕਰਤੇ ਹੈ। ਸੋ ਹਮਾਰੇ ਕਾਂਗਰਸ ਪਾਰਟੀ ਕੇ ਵੀ ਫਾਲੋਅਰਸ ਉਸਮੇ ਹੈ, ਤੋ ਉਸਮੇ ਕੁਦਰਤੀ ਬਾਤ ਹੈ, ਹਰ ਪਾਰਟੀ ਜਾਤੀ ਹੈ ਔਰ ਯੇ ਇਨਕਾ ਵੀ ਰੂਟੀਨ ਹੈ। ਯੇ ਤੋ ਹਮ ਤਬ ਵੀ ਨਾ ਠੀਕ ਕਹਿ ਸਕਤੇ ਜਦੀ ਹਮ ਕੋਈ ਧਾਰਮਿਕ ਮੇਂ ਆਸਥਾ ਨਹੀਂ ਰੱਖਤੇ। ਮੈਂ ਵੀ ਧਰਮ ਮੇਂ ਆਸਥਾ ਰੱਖਤਾ ਹੂੰ, ਡਾਕਟਰ ਸਾਹਿਬ ਵੀ ਰੱਖਤੇ, ਹੋ ਸਕਤਾ ਆਪ ਕੁਸ਼ਚਨ ਕਰ ਰਹੇ ਹੈ, ਆਪ ਵੀ ਧਰਮ ਮੇਂ ਆਸਥਾ ਰੱਖਤੇ ਹੂੰ, ਤੋ ਕੁਦਰਤੀ ਬਾਤ ਹੈ, ਜਬ ਹਮ ਜਬ ਆਪ ਧਰਮ ਮੇਂ ਆਸਥਾ ਰੱਖਤੇ ਆਪਕੇ ਡੇਰੇ ਪੇ ਜਾਗੇਂਗੇ ਤੋ ਆਪਕੇ ਮਨ ਮੇਂ ਵੀ ਹੋਗਾ। ਹਮ ਨਹੀਂ ਜਾਏਂਗੇ ਤੋ ਆਪਕੇ ਮਨ ਮੇਂ ਹੋਗਾ, ਯਾਰ ਯੇ ਕੈਸਾ ਆਦਮੀ ਹੈ ਜਹਾਂ ਮੈਂ ਆਸਥਾ ਰੱਖਤਾ ਹੂੰ ਵਹਾਂ ਪਹੁੰਚਤਾ ਹੀ ਨਹੀਂ ਹੈ। ਸੋ ਯੇ ਇੱਕ ਸੰਵਿਧਾਨਿਕ ਜੋ ਅਧਿਕਾਰ ਵੋਟ ਕਾ ਮਿਲਾ ਹੁਆ ਹੈ, ਕਿਉਂਕਿ ਅੱਜ ਜੋ ਅਬ ਜੋ ਸਰਕਾਰ ਬਣੇਗੀ ਵੋ ਵੋਟ ਸੇ ਸਰਕਾਰ ਬਣਨੀ ਹੈ, ਕਿਸੀ ਕੀ ਬਾਤ ਸੇ ਕਿਸੀ ਕੇ ਉੱਪਰ ਬਾਤ ਕਰਨੇ ਸੇ ਸਰਕਾਰ ਨਹੀਂ ਬਣਨੀ। ਇੱਕ ਇੱਕ ਵੋਟ ਚਾਹੀਏ ਸਰਕਾਰ ਬਣਾਉਣੇ ਕੇ ਲੀ, ਤਾਂ ਕਿ ਜੋ ਸਰਕਾਰ ਜੋ 5 ਸਾਲ ਜੋ ਮੋਦੀ ਨੇ ਜੋ ਜੁਮਲੇਬਾਜ਼ੀ ਕੀ ਹੈ ਦੇਸ਼ ਕੇ ਸਾਥ ਉਸਕਾ ਉਸਕੋ ਹਟਾਨੇ ਕੇ ਲੀ ਇੱਕ ਇੱਕ ਵੋਟ ਕੀ ਜ਼ਰੂਰਤ ਹੈ। ਸੋ ਇਸ ਲਈ ਸਭੀ ਡੇਰੋ ਪੇ ਲੋਕ ਜਾਤੇ ਹੈ, ਬਸ ਬਸ਼ਰਤੇ ਇਹ ਕਿ ਵੋ ਡੇਰਾ ਕੋਈ ਸਮਾਜ ਕੇ ਲੀਏ
ਕੋਈ ਗਲਤ ਕੰਮ ਤੋਂ ਨਹੀਂ ਕਰ ਰਿਹਾ ਐਸੇ ਡੇਰੇ ਪੇ ਜਾਣੇ ਕੇ ਦੇ ਮਨਾ ਕਰ ਰੱਖਾ ਹੈ ਤਾਂ ਦੀਪਨ ਜੀ ਲੱਗਦਾ ਕਿ ਪੰਜਾਬ ਦੇ ਵਿੱਚ ਡੇਰਾਵਾਦ ਦੀ ਰਾਜਨੀਤੀ ਕਦੇ ਖਤਮ ਹੀ ਨਹੀਂ ਹੋਵੇਗੀ ਜੀ ਅਮਨ ਤੁਹਾਡੇ ਸਾਹਮਣੇ ਹੈ ਜੀ ਤੁਸੀਂ ਆਪ ਦੇਖ ਸਕਦੇ ਹੋ ਜੀ ਦੀਪਨ ਜੀ ਕਾਂਗਰਸ ਪਾਰਟੀ ਵਿਵਾਦਾਂ ਦੇ ਵਿੱਚ ਲਗਾਤਾਰ ਘਿਰਦੀ ਜਾ ਰਹੀ ਹੈ ਚੋਣਾਂ ਤੋਂ ਪਹਿਲਾਂ ਸਾਬਕਾ ਕੇਂਦਰੀ ਮੰਤਰੀ ਪ੍ਰਨੀਤ ਕੌਰ ਵੱਲੋਂ ਬੁਲਟ ਪਰੂਫ ਗੱਡੀ ਦੀ ਮੰਗ ਕੀਤੀ ਗਈ ਉਹਨਾਂ ਨੂੰ ਬੁਲਟ ਪਰੂਫ ਗੱਡੀ ਮੁਹੱਈਆ ਵੀ ਕਰਵਾਈ ਗਈ ਜਿਸ ਦੀ ਮਨਜ਼ੂਰੀ ਭਾਰਤੀ ਚੋਣ ਕਮਿਸ਼ਨ ਵੱਲੋਂ ਦਿੱਤੀ ਗਈ ਹੈ ਪਰ ਇਸ ਦੇ ਸੰਬੰਧ ਦੇ ਵਿੱਚ ਮੁੱਖ ਚੋਣ ਅਫਸਰ ਪੰਜਾਬ ਦੇ ਡਾਕਟਰ ਆਰ ਐਸ ਕਰਨਾ ਰਾਜੂ ਨੇ ਜਾਣਕਾਰੀ ਦਿੱਤੀ ਤਾਂ ਇਸ ਦੇ ਬਾਰੇ ਜੋ ਵੀ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਜਾਣ ਦਾ ਖਤਰਾ ਸੀ ਜਾਂ ਸੇਫਟੀ ਲਈ ਉਹਨਾਂ ਨੇ ਮੰਗ ਕੀਤੀ ਉਹਨਾਂ ਨੂੰ ਮੁਹੱਈਆ ਕਰਵਾਈ ਵਿਰੋਧੀਆਂ ਵੱਲੋਂ ਇਸ 'ਤੇ ਵੀ ਤੰਜ ਕੱਸਣੇ ਸ਼ੁਰੂ ਨੇ ਜੀ ਅਮਨ ਜਿੱਥੇ ਇੱਕ ਪਾਸੇ ਹੁਣ ਪ੍ਰਨੀਤ ਕੌਰ ਨੂੰ ਬੁਲਟ ਪਰੂਫ ਗੱਡੀ ਮਿਲੇਗੀ ਪਰ ਨਾਲ ਹੀ ਵਿਰੋਧੀਆਂ ਵੱਲੋਂ ਵੀ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਜੋ ਖੜੇ ਕੀਤੇ ਜਾ ਰਹੇ ਨੇ ਖਾਸ ਕਰ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਕਿ ਜੇਕਰ ਸਰਕਾਰ ਆਪਣੀ ਸਰਕਾਰ ਹੁੰਦੇ ਵੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਵੀ ਸੁਰੱਖਿਅਤ ਨਹੀਂ ਤਾਂ ਆਮ ਲੋਕਾਂ ਦਾ ਕੀ ਹੱਲ ਹੋਵੇਗਾ ਦੇਖੋ ਜੀ ਪਹਿਲੀ ਗੱਲ ਤਾਂ ਮਹਾਰਾਣੀ ਸਾਹਿਬਾ ਨੇ ਦੂਜਾ ਉਹ ਸੀ ਐਮ ਦੀ ਵਾਈਫ ਨੇ ਉਹ ਚਾਹੇ ਬੁਲਟ ਪਰੂਫ ਗੱਡੀ ਛੱਡ ਕੇ ਚਾਹੇ ਆਰਮਡ ਵਹੀਕਲ ਲੈ ਲੈਣ ਉਹਨਾਂ ਨੂੰ ਕੌਣ ਰੋਕ ਸਕਦਾ ਹੈਗਾ ਹੈ ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਉਹਨਾਂ ਨੂੰ ਕਿੰਨੀ ਕੁ ਥ੍ਰੈਟ ਪਰਸੈਪਸ਼ਨ ਹੈਗੀ ਹੈ ਕਿੰਨੇ ਕੁ ਉਹਦੀ ਜਾਨ ਨੂੰ ਖਤਰਾ ਹੈਗਾ ਹੈ ਜਾਂ ਉਹਨਾਂ ਨੂੰ ਲੋੜ ਕਿਉਂ ਪਈ ਹੈਗੀ ਹੈ ਇਹ ਮੇਰੀ ਗੱਲ ਸਮਝ ਤੋਂ ਬਾਹਰ ਹੈਗੀ ਹੈ ਅਤੇ ਬਾਕੀ ਤਾਂ ਇਹ ਇਲੈਕਸ਼ਨ ਕਮਿਸ਼ਨ ਨੇ ਦੇਖਣਾ ਹੈਗਾ ਕਿ ਥ੍ਰੈਟ ਪਰਸੈਪਸ਼ਨ ਉਹਨਾਂ ਨੇ ਕਿੱਥੋਂ ਬਣਾਈ ਹੈਗੀ ਹੈ ਕਿਆ ਪੰਜਾਬ ਪੁਲਿਸ ਨੇ ਕੁਛ ਉਹਨਾਂ ਉਹਦੀ ਲਾਈਫ ਨੂੰ ਥ੍ਰੈਟ ਪਰਸੈਪਸ਼ਨ ਦਾ ਕੋਈ ਕੋਈ ਉਹਨਾਂ ਨੇ ਪੁਸ਼ਟੀ ਕੀਤੀ ਹੈਗੀ ਹੈ ਨੰਬਰ 2 ਜੇਕਰ ਪੰਜਾਬ ਵਿੱਚ ਮੁੱਖ ਮੰਤਰੀ ਦੀ ਵਾਈਫ ਸੇਫ ਨਹੀਂ ਹੈ ਉਹਨੂੰ ਅਜਿਹੀ ਗੱਡੀ ਦੀ ਲੋੜ ਹੈ ਬੁਲਟ ਪਰੂਫ ਗੱਡੀ ਦੀ ਲੋੜ ਹੈਗੀ ਹੈ ਤਾਂ ਜੋ ਪੰਜਾਬ ਦੇ ਅਮਨ ਕਾਨੂੰਨ ਦੀ ਹਾਲਤ ਹੈ ਜਿੱਥੇ ਲੁੱਟਾਂ ਖੋਹਾਂ ਡਕੈਤੀਆਂ ਬਲਾਤਕਾਰ ਹਰ ਰੋਜ਼ ਔਰਤਾਂ ਨਾਲ ਹੁੰਦੇ ਨੇ ਔਰ ਬੜੇ ਘਿਨਾਉਣੇ ਜੁਰਮ ਹੁੰਦੇ ਨੇ ਜਿੱਥੇ ਹਰ ਤਰ੍ਹਾਂ ਦਾ ਮਾਫੀਆ ਸਰਗਰਮ ਹੈਗਾ ਹਰ ਤਰ੍ਹਾਂ ਦੀ ਜਿਹੜੀ ਮਤਲਬ ਕਤਲੋਗਾਰਤ ਹੋ ਰਹੀ ਹੈਗੀ ਹੈ ਤਾਂ ਫਿਰ ਆਮ ਲੋਕਾਂ ਬਾਰੇ ਕਿਉਂ ਨਹੀਂ ਸੋਚਦੇ ਇਹ ਕੈਪਟਨ ਸਾਹਿਬ ਕਿ ਵੀ ਬਾਕੀ ਲੋਕਾਂ ਨੂੰ ਵੀ ਸੁਰੱਖਿਆ ਦੀ ਲੋੜ ਹੈਗੀ ਆਮ ਲੋਕਾਂ ਦੀ ਸੁਰੱਖਿਆ ਤਾਂ ਰੱਬ ਭਰੋਸੇ ਹੈਗੀ ਹੈ ਅਤੇ ਆਪਣੀ ਸ਼੍ਰੀਮਤੀ ਜੀ ਦੀ ਸਹੀ ਸਮੱਸਿਆ ਜਿਹੜੀ ਮਤਲਬ ਸੁਰੱਖਿਆ ਹੈਗੀ ਹੈ ਉਹ ਵੀ ਵੋਟਾਂ ਮਿਲੇ ਜੇ ਲੋਕੋਂ ਵੋਟਾਂ ਮੰਗਣ ਜਾਣਾ ਵੋਟਾਂ ਮੰਗਣ ਜਾਣਾ ਬੁਲਟ ਪਰੂਫ ਗੱਡੀ 'ਚ ਬੈਠ ਕੇ ਮੈਂ ਤਾਂ ਵੈਸੇ ਹੱਸ ਹੋਣ ਲੱਗਦਾ ਅਸੀਂ ਵੀ ਲੋਕਾਂ 'ਚ ਘੁੰਮਦੇ ਹਾਂ ਮੱਲਿਆਂ ਜਾਂਦੇ ਗਲੀਆਂ ਜਾਂਦੇ ਬਸਤੀਆਂ ਜਾਂਦੇ ਹੈਗੇ ਅਸੀਂ ਕੋਈ ਸਾਨੂੰ ਕੋਈ ਸੁਰੱਖਿਆ ਦੀ ਲੋੜ ਨਹੀਂ ਕਿਉਂਕਿ ਲੋਕਾਂ 'ਤੇ ਸਾਡੀ ਬਿਲਕੁਲ ਸਪੱਸ਼ਟ ਜ਼ਿੰਦਗੀ ਹੈ ਸਾਫ਼ ਜ਼ਿੰਦਗੀ ਹੈਗੀ ਹੈ ਸਾਫ਼ ਸਾਫ਼ ਸਾਡਾ ਜੋ ਆਪਣਾ ਵਿਵਹਾਰ ਹੈਗਾ ਹੈ ਔਰ ਇੱਕ ਅਸੀਂ ਇੱਕ ਪੂਰੀ ਇਮਾਨਦਾਰ ਰਾਜਨੀਤੀ ਕਰਦੇ ਹੈਗੇ ਹਾਂ ਅਤੇ ਇਹਨਾਂ ਨੂੰ ਪਤਾ ਨਹੀਂ ਕਿਉਂ ਲੋੜ ਪੈ ਗਈ ਕਿ ਸੁਰੱਖਿਆ ਕਿਹੜੇ ਲੋਕ ਜਿਹਨਾਂ ਨੂੰ ਵੋਟਾਂ ਮੰਗਣੀਆਂ ਉਹਨਾਂ ਕੋਲ ਸੁਰੱਖਿਆ ਦੀ ਖਤਰਾ ਹੈਗਾ ਹੈ ਹੁਣ ਤਾਂ ਕੋਈ ਕਾਰਨ ਨਹੀਂ ਹੈ ਕੋਈ ਨਾ ਇਹਨਾਂ 'ਤੇ ਕੋਈ ਮਤਲਬ ਇਹਨਾਂ ਨੂੰ ਕੋਈ ਥ੍ਰੈਟ ਪਰਸੈਪਸ਼ਨ ਅੱਜ ਤੱਕ ਕਦੀ ਥ੍ਰੈਟ ਪਰਸੈਪਸ਼ਨ ਆਈ ਹੋਵੇ ਕੋਈ ਖਤਰਾ ਦੇ ਕੋਈ ਚਿੱਠੀ ਤੱਕ ਆਈ ਹੋਵੇ ਜਾਂ ਧਮਕੀ ਮਿਲੀ ਹੋਵੇ ਸੋ ਇਸ ਕਰਕੇ ਇਹ ਤਾਂ ਉਹਨਾਂ ਦੀ ਇੱਕ ਪ੍ਰੈਰੋਗੇਟ ਵਾ ਸੀ ਐਮ ਦਾ ਉਹ ਜਾਂ ਇਲੈਕਸ਼ਨ ਕਮਿਸ਼ਨ ਦਾ ਉਹਨਾਂ ਨੇ ਦੇ ਦਿੱਤੀ ਅਸੀਂ ਇੱਥੇ ਕੀ ਕਮੈਂਟ ਕਰ ਸਕਦੇ ਹਾਂ ਅਤੇ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਉਹਨਾਂ ਨੇ ਕੀ ਕੀਤਾ ਫਿਰ ਜੇ ਪ੍ਰਨੀਤ ਕੌਰ ਨੂੰ ਆਪਦੀ ਸਰਕਾਰ ਦੇ ਵਿੱਚ ਬੁਲਟ ਪਰੂਫ ਗੱਡੀ ਦੇ ਵਿੱਚ ਜਾਣਾ ਪੈ ਰਿਹਾ ਜਾਂ ਤਾਂ ਫਿਰ ਲੋਕਾਂ ਤੋਂ ਡਰ ਰਹੇ ਨੇ ਉਹ ਕਿ ਲੋਕਾਂ 'ਚ ਕਿਹੜਾ ਮੂੰਹ ਲੈ ਕੇ ਜਾਵਾਂਗੇ ਸਾਨੂੰ ਬੁਲਟ ਪਰੂਫ ਗੱਡੀ ਚਾਹੀਦੀ ਹੈ ਠੀਕ ਹੈ ਨਾ ਜਾਂ ਫਿਰ ਇਹ ਸਰਕਾਰ ਦਾ ਅਮਨ ਕਾਨੂੰਨ ਨੂੰ ਜਿਹੜਾ ਕੰਟਰੋਲ 'ਚ ਰੱਖਣ ਦਾ ਜਿਹੜਾ ਫੇਲੀਅਰ ਹੈ ਫਿਰ ਇਹ ਫਲੋਪ ਹੋਈ ਹੈ ਸਰਕਾਰ ਆਮ ਲੋਕਾਂ ਦਾ ਬਾਲੀ ਵਾਰਸ ਕੋਈ ਨਹੀਂ ਇਹਨਾਂ ਦੇ ਘਰਾਂ ਮੂਹਰੇ ਇਹਨਾਂ ਦੇ ਮਹਿਲਾਂ ਮੂਹਰੇ ਤੰਬੂ ਲਾ ਕੇ ਪੁਲਿਸ ਇਹਨਾਂ ਦੀ ਰਾਖੀ ਕਰਦੀ ਹੈ ਸੋ ਲੋਕ ਇਸ ਵਾਰ 19 ਮਈ ਨੂੰ ਜਿਹੜਾ ਉਹ ਬੈਲਟ ਪਰੂਫ ਜਿਹੜਾ ਰਿਜ਼ਲਟ ਦੇਣਗੇ ਨਾ ਉਹ ਬੁਲਟ ਪਰੂਫ ਨਾਲੋਂ ਜ਼ਿਆਦਾ ਖਤਰਨਾਕ ਹੋਊਗਾ ਦੀਪਨ ਜੀ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਉਮੀਦਵਾਰਾਂ ਦੇ ਐਲਾਨ ਦੀ ਚੋਣਾਂ ਨੇੜੇ ਆਉਂਦੀ ਸਾਰੀ ਪਾਰਟੀਆਂ ਵੱਲੋਂ ਹੌਲੀ ਹੌਲੀ ਕਰਕੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਾਲੇ ਵੀ ਆਪਣੇ ਸਾਰੇ ਪੱਤੇ ਨਹੀਂ ਖੋਲ੍ਹੇ ਜਾ ਰਹੇ ਜੇਕਰ ਆਪਾਂ ਹਰਸਿਮਰਤ ਕੌਰ ਬਾਦਲ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਹਾਲੇ ਤੱਕ ਹਲਕਾ ਡਿਸਾਈਡ ਨਹੀਂ ਕਰ ਸਕੇ ਉਹ ਕਿ ਕਿਸ ਹਲਕੇ ਤੋਂ ਉਹਨਾਂ ਦੇ ਨਾਮ ਦਾ ਐਲਾਨ ਕੀਤਾ ਜਾਵੇ ਇਸ 'ਤੇ ਵੀ ਵਿਰੋਧੀਆਂ ਵੱਲੋਂ ਸਿਆਸਤ ਕੀਤੀ ਜਾ ਰਹੀ ਹੈ ਇਸ ਦੇ ਬਾਰੇ ਤੁਸੀਂ ਆਪਣਾ ਪੱਖ ਰੱਖੋ ਜੀ ਅਕਾਲੀਆਂ ਵੱਲੋਂ ਹਰਸਿਮਰਤ ਕੌਰ ਬਾਦਲ ਨੂੰ ਆਪਣਾ ਇੱਕ ਵੱਡਾ ਲੀਡਰ ਮੰਨਿਆ ਜਾਂਦਾ ਪਰ ਇਸ ਵਾਰ ਹਾਲਾਤ ਅਜਿਹੇ ਬਣ ਗਏ ਨੇ ਕਿ ਅਕਾਲੀਆਂ ਨੂੰ ਬਹੁਤ ਸੋਚਣਾ ਪੈ ਰਿਹਾ ਹੈ ਆਖਿਰ ਕਿਸ ਸੀਟ ਤੋਂ ਹਰਸਿਮਰਤ ਬਾਦਲ ਨੂੰ ਮੈਦਾਨ ਵਿੱਚ ਉਤਾਰਿਆ ਜਾਵੇ ਕਦੇ ਤਾਂ ਬਠਿੰਡਾ ਅਤੇ ਕਦੇ ਫਿਰੋਜ਼ਪੁਰ ਦੀ ਸੀਟ ਤੋਂ ਉਤਾਰਨ ਦੀ ਗੱਲ ਕੀਤੀ ਜਾਂਦੀ ਹੈ ਪਰ ਹਾਲੇ ਤੱਕ ਪੱਕਾ ਨਹੀਂ ਕਿਉਂਕਿ ਅਕਾਲੀਆਂ ਨੂੰ ਖੁਦ ਵੀ ਪਤਾ ਹੈ ਕਿ ਉਹਨਾਂ ਨੇ ਕਿੱਦਾਂ ਦੇ ਕੰਮ ਕੀਤੇ ਨੇ ਅਤੇ ਸਿੱਖਾਂ ਨੂੰ ਕਿੱਦਾਂ ਦੇ ਉਹਨਾਂ ਨੇ ਜ਼ਖਮ ਦਿੱਤੇ ਨੇ ਆਹੀ ਕਾਰਨ ਹੈ ਕਿ ਉਹਨਾਂ ਨੂੰ ਬਹੁਤ ਸੋਚਣਾ ਪੈ ਰਿਹਾ ਇਸ ਵਾਰ ਜੀ ਤੁਸੀਂ ਬਿਲਕੁਲ ਠੀਕ ਕਿਹਾ ਦੀਪਨ ਜੀ ਕਿ ਜੇਕਰ ਅਕਾਲੀਆਂ ਨੇ ਅਜਿਹੇ ਕੰਮ ਨਾ ਕੀਤੇ ਹੁੰਦੇ ਸਿੱਖਾਂ ਦੇ ਹਿਰਦੇ ਨੂੰ ਵਲੂੰਦਰਿਆ ਨਾ ਹੁੰਦਾ ਤਾਂ ਸ਼ਾਇਦ ਅੱਜ ਉਹਨਾਂ ਨੂੰ ਇੰਨਾ ਸੋਚਣ ਦੀ ਲੋੜ ਨਾ ਪੈਂਦੀ ਅਤੇ ਲੋਕ ਆਪ ਮੁਹਾਰੇ ਉਹਨਾਂ ਨੂੰ ਚੁਣਦੇ ਪਰ ਇਹ ਸਭ ਕੁਝ ਉਲਟ ਹੈ ਆਖਿਰ ਕਰਮਾਂ ਦਾ ਫਲ ਤਾਂ ਭੁਗਤਣਾ ਹੀ ਪੈਂਦਾ
ਹੁਣ ਆਪਾਂ ਨਾਲ ਹੀ ਗੱਲ ਕਾਂਗਰਸ ਦੀ ਜੋ ਮੌਜੂਦਾ ਹਾਲਾਤ ਨੇ ਉਹਨਾਂ ਦੀ ਵੀ ਕਰ ਲੈਂਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਕਿਹੜੇ ਕਿਹੜੇ ਕੰਮ ਕੀਤੇ ਗਏ ਨੇ ਅਤੇ ਮੌਜੂਦਾ ਸਥਿਤੀ ਕੀ ਹੈ ਕੈਪਟਨ ਸਰਕਾਰ ਦੀ। ਅਕਾਲੀ ਦਲ ਦੋ ਫੜ ਹੋ ਚੁੱਕਿਆ, ਟਕਸਾਲੀ ਅੱਡ ਹੋ ਚੁੱਕੇ ਨੇ, ਆਪਣੀ ਨਵੀਂ ਪਾਰਟੀ ਬਣਾ ਲਈ ਗਈ ਹੈ ਅਤੇ PDA ਵੱਲੋਂ ਵੀ ਸਖ਼ਤ ਟੱਕਰ ਦਿੱਤੀ ਜਾਣ ਦੀ ਗੱਲ ਆਖੀ ਜਾ ਰਹੀ ਹੈ। ਟਕਸਾਲੀਆਂ ਨੇ ਵੀ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ, ਸਖ਼ਤ ਟੱਕਰ ਦੇਣ ਦੀ ਗੱਲ ਇਹਨਾਂ ਵੱਲੋਂ ਵੀ ਆਖੀ ਜਾ ਰਹੀ ਹੈ। ਅਤੇ ਨਾਲ ਹੀ ਦੀਪਨ ਜੀ ਇੱਕ ਬਹੁਤ ਅਹਿਮ ਗੱਲ ਜੋ ਕਿ ਕਾਂਗਰਸੀ ਮੰਤਰੀਆਂ ਦੇ ਸਾਹਮਣੇ ਆਈ ਹੈ, ਉਹਨਾਂ ਦੇ ਰੋਬ ਦੀ ਜੋ ਕਿ ਹੰਕਾਰ ਹੈ ਉਹਨਾਂ ਦੇ ਵਿੱਚ, ਲੋਕ ਉਸ ਤੋਂ ਬਹੁਤ ਦੁਖੀ ਨੇ ਅਤੇ ਲੋਕ ਸਬਕ ਸਿਖਾਉਣ ਦੀ ਜ਼ਰੂਰ ਸੋਚਣਗੇ। ਇਸ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਜਿਵੇਂ ਤੁਸੀਂ ਆਪ ਹੀ ਦੇਖੋ, ਹਰੇਕ ਪਾਰਟੀ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ ਜੀ। ਇੰਨੀਆਂ ਤਾਂ ਪੰਜਾਬ ਦੇ ਵਿੱਚ ਸੀਟਾਂ ਹੈ ਵੀ ਨਹੀਂ ਕਿ ਹਰੇਕ ਪਾਰਟੀ 13 ਦੀਆਂ 13 ਸੀਟਾਂ ਜਿੱਤ ਲਵੇ ਜੀ। ਚਲੋ ਖੈਰ, ਇਹ ਤਾਂ ਹੁਣ ਚੋਣਾਂ ਤੋਂ ਬਾਅਦ ਲੋਕ ਹੀ ਦੱਸਣਗੇ ਕਿਸ ਪਾਰਟੀ ਨੂੰ ਕਿੰਨੀ ਸੀਟਾਂ ਮਿਲਦੀਆਂ ਨੇ ਜੀ। ਜੇ ਨਾਲ ਹੀ ਆਪਾਂ ਗੱਲ ਕਰੀਏ ਕੈਪਟਨ ਸਰਕਾਰ ਵੱਲੋਂ ਵੀ ਆਪਣੇ ਵਾਅਦੇ ਕਿੰਨੇ ਕੁ ਪੂਰੇ ਕੀਤੇ ਗਏ ਨੇ ਉਹ ਵੀ ਆਪਾਂ ਸਾਰੇ ਹੀ ਜਾਣਦੇ ਹਾਂ ਜੀ। ਇੰਨਾ ਜ਼ਰੂਰ ਹੈ ਕਿ ਲੋਕਾਂ ਨੇ ਹੁਣ ਕਾਂਗਰਸ ਨੂੰ ਮੌਕਾ ਦੇ ਕੇ ਦੇਖ ਲਿਆ। ਨਾਲ ਹੀ ਕਾਂਗਰਸ ਨੇ ਹੰਕਾਰੀ ਮੰਤਰੀ MLA ਜਿਨ੍ਹਾਂ ਨੇ ਲੋਕਾਂ ਨੂੰ ਦਿਖਾ ਦਿੱਤਾ ਆਪਣਾ ਗਰੂਰ ਕਿ ਉਹਨਾਂ ਨੇ ਕਾਂਗਰਸ ਮੰਤਰੀਆਂ ਨੇ ਕੋਈ ਜ਼ਿਆਦਾ ਹੀ ਸੱਤਾ ਦੇ ਨਸ਼ੇ ਵਿੱਚ ਚੂਰ ਹੋ ਕੇ ਲੋਕਾਂ ਦੇ ਰੋਕ ਮਾਰਨਾ, ਜਿਵੇਂ ਰੋਕ ਮਾਰਦੇ ਪਏ ਨੇ ਆਪਾਂ ਦੇਖਿਆ, ਕਿੰਨੇ ਸੱਤਾ ਦੇ ਨਸ਼ੇ ਵਿੱਚ ਪੂਰੀ ਤਰ੍ਹਾਂ ਉਹ ਚੂਰ ਹੋ ਚੁੱਕੇ ਨੇ ਜੀ। ਹਾਂ, ਤੁਸੀਂ ਬਿਲਕੁਲ ਸਹੀ ਕਿਹਾ, ਇਹ ਤਾਂ ਹੁਣ ਚੋਣ ਦੇ ਨਤੀਜਿਆਂ ਤੋਂ ਬਾਅਦ ਹੀ ਸਪਸ਼ਟ ਹੋ ਪਾਵੇਗਾ ਕਿ ਕਿਸ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲਣਗੀਆਂ ਅਤੇ ਜੋ ਉਹਨਾਂ ਨੇ ਵਾਅਦੇ ਕੀਤੇ ਨੇ ਕਿਸ ਹੱਦ ਤੱਕ ਪੂਰੇ ਕੀਤੇ ਗਏ ਨੇ, ਉਸ ਦੇ ਆਧਾਰ 'ਤੇ ਹੀ ਲੋਕਾਂ ਵੱਲੋਂ ਵੋਟ ਕੀਤੀ ਜਾਵੇਗੀ। ਅਤੇ ਨਾਲ ਹੀ ਜੋ ਮੰਤਰੀ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਨੇ, ਲੋਕ ਉਹਨਾਂ ਨੂੰ ਕਿਸ ਤਰੀਕੇ ਨਾਲ ਸਬਕ ਸਿਖਾਉਣਗੇ ਇਹ ਵੀ ਹੁਣ ਲੋਕਾਂ 'ਤੇ ਹੀ ਛੱਡ ਦਿੰਦੇ ਹਾਂ ਆਪਾਂ। ਦੀਪਨ ਜੀ, ਕਿਸੇ ਨੇ ਸਿਆਸਤ ਬਾਰੇ ਬਹੁਤ ਸੋਹਣਾ ਲਿਖਿਆ, ਸਿਆਸਤ ਇਸ ਕਦਰ ਐਵਾਮ 'ਤੇ ਅਹਿਸਾਨ ਕਰਤੀ ਹੈ, ਪਹਿਲੇ ਆਂਖੇ ਛੀਨ ਲੈਤੀ ਹੈ ਫਿਰ ਚਸ਼ਮੇ ਦਾਨ ਕਰਤੀ ਹੈ। ਸੋ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਬਸ ਇੰਨਾ ਹੀ, ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੇਂ ਪ੍ਰੋਗਰਾਮ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।